ਬਹੁਤ ਬਹੁਤ ਧੰਨਵਾਦ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਸ਼ਖਸੀਅਤ, ਦੇਖੋ 4 ਵਾਰ MC ਬਣਨਾ, ਪਹਿਲਾਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਪਤੀ ਵੀ MC ਰਹੇ, ਲਗਾਤਾਰ 4 ਵਾਰ ਜਿੱਤਣਾ ਔਰ 4 ਵਾਰ ਜਿੱਤ ਕੇ ਡਿਪਟੀ ਮੇਅਰ ਵੀ ਰਹਿਣਾ, ਸੀਨੀਅਰ ਡਿਪਟੀ ਮੇਅਰ, ਅਤੇ ਫਿਰ ਬੇਦਾਗ ਰਹਿਣਾ, ਇਹ ਬੜਾ ਔਖਾ ਹੈ। ਅੱਜ ਤੱਕ ਇਹਨਾਂ 'ਤੇ ਕੋਈ ਇਲਜ਼ਾਮ ਨਹੀਂ। ਸਭ ਤੋਂ ਬੜੀ ਗੱਲ ਹੈ ਕਿ ਮੀਂਹ ਜਾਓ ਬਾਲ ਜਾਓ, ਇਹਨਾਂ ਨੇ ਦੁੱਖ ਸੁੱਖ ਦੇ ਵਿੱਚ ਵੀ ਪਾਰਟੀ ਦੇ ਡਾਊਨਫਾਲ ਆਇਆ ਤਾਂ ਵੀ, ਪਾਰਟੀ ਦਾ ਰਾਜ ਭਾਗ ਆਇਆ ਤਾਂ ਵੀ, ਇਹਨਾਂ ਨੇ ਕਾਂਗਰਸ ਦਾ ਪੱਲਾ ਨਹੀਂ ਛੱਡਿਆ, ਹਮੇਸ਼ਾ ਕਾਂਗਰਸ ਦੇ ਵਿੱਚ ਰਹੇ ਹੈ। ਇੱਕੋ ਇੱਕ ਐਸੇ ਉਮੀਦਵਾਰ ਹੈ ਜਿਹੜੇ ਕਿ ਹਮੇਸ਼ਾ ਆਪਣੀ ਪਾਰਟੀ ਦੇ ਨਾਲ ਵਫ਼ਾਦਾਰ ਰਹੇ ਹੈ, ਜਿਹਨੇ ਆਪਣੀ ਕਦੇ ਪਾਰਟੀ ਨਹੀਂ ਛੱਡੀ। ਐਸੀ ਉਮੀਦਵਾਰ, ਇੱਕ ਅੱਜ ਮਹਿਲਾਵਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੇ ਇੱਕ ਮਹਿਲਾ MLA ਬਣ ਜਾ ਰਹੀ ਹੈ। ਹਰ ਵਰਕਰਾਂ ਦੇ ਵਿੱਚ ਨਵੀਂ ਉਮੀਦ ਜਾਗੀ ਹੈ ਕਿ ਵਰਕਰ ਨੂੰ ਵੀ ਕਾਂਗਰਸ ਪਾਰਟੀ ਨਿਵਾਜ ਸਕਦੀ ਹੈ। ਕਾਂਗਰਸ ਪਾਰਟੀ ਨੇ ਇੱਕ ਜ਼ਮੀਨੀ ਪੱਧਰ ਦੀ ਵਰਕਰ ਨੂੰ, ਉਹ ਵੀ ਮਹਿਲਾ ਨੂੰ ਅੱਜ ਨਵਾਜਿਆ। ਮੈਂ ਫਿਰ ਕਾਂਗਰਸ ਹਾਈਕਮਾਂਡ ਦਾ ਬਹੁਤ ਧੰਨਵਾਦ ਕਰਦਾ ਅਤੇ ਮੁਬਾਰਕਬਾਦ ਦਿੰਦਾ ਇੱਥੇ ਦੀਆਂ ਮਹਿਲਾਵਾਂ ਨੂੰ ਅਤੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਜਿਨ੍ਹਾਂ ਵਾਸਤੇ ਇੱਕ ਨਵੀਂ ਉਮੀਦ ਜਾਗੀ ਹੈ ਕਿ ਸਾਡੀ ਇੱਕ ਬਹੁਤ ਅੱਛੀ ਨੇਕ ਸ਼ਖਸੀਅਤ, ਉਮੀਦਵਾਰ, ਇਮਾਨਦਾਰ ਅਤੇ ਸ਼ਰੀਫ ਔਰਤ ਸਾਨੂੰ ਜਿਹੜੀ ਮਹਿਲਾ ਹੈ ਉਹ ਸਾਡੀ ਭੈਣ ਉਮੀਦਵਾਰ ਮਿਲੀ ਹੈ। ਮੈਂ ਇਸ ਪਰਿਵਾਰ ਨੂੰ ਵਧਾਈ ਦਿੰਦਾ, ਪੂਰੇ ਇਲਾਕੇ ਦੇ ਲੋਕਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਸਾਨੂੰ ਇੱਕ ਚੰਗਾ ਉਮੀਦਵਾਰ ਕਾਂਗਰਸ ਪਾਰਟੀ ਨੇ ਦਿੱਤਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਔਰ ਬਹੁਤ ਬਹੁਤ ਸ਼ੁਭਕਾਮਨਾਵਾਂ ਬੀਬੀ ਸੁਰਿੰਦਰ ਕੌਰ ਜੀ ਨੂੰ, ਜਿਹੜਿਆਂ ਨੂੰ ਮੈਂ ਇਸ ਗੱਲ ਦੀ ਸ਼ੁਭਕਾਮਨਾਵਾਂ ਦਿੰਦਾ ਕਿ ਉਹ ਵੱਡੀ ਲੀਡ ਨਾਲ, ਮੇਰੇ ਨਾਲੋਂ ਵੀ ਵੱਡੀ ਲੀਡ ਦੇ ਨਾਲ ਜਿੱਤਣ। ਸਾਡੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਅਤੇ ਸਾਰੇ ਲੀਡਰ ਇੱਥੇ ਵੱਡੇ ਜ਼ੋਰ ਦੇ ਨਾਲ ਕੰਮ ਕਰਨਗੇ, ਏਕਤਾ ਦੇ ਨਾਲ ਕੰਮ ਕਰਨਗੇ। ਮੈਂ ਇੱਥੇ ਇੱਕ ਆਮ ਵਰਕਰ ਬਣ ਕੇ ਵਿਚਰਾਂਗਾ ਅਤੇ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਵਾਸਤੇ। ਦੇਖੋ ਜੀ, ਪਾਰਟੀ ਹਾਈਕਮਾਂਡ ਨੇ ਜੋ ਫੈਸਲਾ ਲਿਆ, ਬਹੁਤ ਅੱਛਾ ਫੈਸਲਾ ਮਹਿਲਾਵਾਂ ਲਈ। ਅੱਜ ਮਹਿਲਾ ਵਰਗ ਦੇ ਵਿੱਚ ਜੋ ਖੁਸ਼ੀ ਦੀ ਲਹਿਰ ਹੈ, ਬਾਹਰ ਤੁਸੀਂ ਦੇਖਿਆ ਕਿ ਮਹਿਲਾਵਾਂ ਦੀ ਗਿਣਤੀ ਕਿੰਨੀ ਹੈ। ਸੋ ਮਹਿਲਾ ਵਰਗ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਹੈ, ਔਰ ਸਿਰਫ ਅਤੇ ਸਿਰਫ ਇੱਕੋ ਹੀ ਪਾਰਟੀ ਹੈ ਕਾਂਗਰਸ ਪਾਰਟੀ, ਜਿਹਨੇ ਦਲਿਤ ਸਮਾਜ ਦੇ ਵਿੱਚੋਂ ਮੁੱਖ ਮੰਤਰੀ ਬਣਾਇਆ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਔਰ ਦੁਆਬੇ ਦੇ ਵਿੱਚ ਪਹਿਲੀ ਵਾਰੀ ਅਸੈਂਬਲੀ ਦੀ ਜਿਹੜੀ ਟਿਕਟ ਆ ਉਹ ਇੱਕ ਮਹਿਲਾ ਨੂੰ ਦੇ ਕੇ ਇਤਿਹਾਸ ਰਚ ਦਿੱਤਾ ਕਾਂਗਰਸ ਪਾਰਟੀ ਨੇ। ਵੈਸਟ ਹਲਕੇ ਦੇ ਵਿੱਚ ਜੋ ਲੋਕਾਂ ਦੀ ਰਿਕੁਆਇਰਮੈਂਟ ਹੋਊਗੀ, ਜੋ ਏਰੀਏ ਦੀ ਰਿਕੁਆਇਰਮੈਂਟ ਹੋਊਗੀ, ਉਹ ਸਾਰੀ ਪੂਰੀ ਕਰਾਂਗੇ। ਡਿਵੈਲਪਮੈਂਟ ਹੀ ਮੇਨ ਮੁੱਦਾ ਹੁੰਦਾ, ਜੋ ਅੱਜ ਕੱਲ੍ਹ ਮੂਲਭੂਤ ਸਮੱਸਿਆਵਾਂ ਹੈਗੀਆਂ। ਮੈਂ ਦੇਖਿਆ ਵੀ ਗੰਦੇ ਪਾਣੀ ਦੀ ਸਮੱਸਿਆ ਬੜੀ ਹੈ ਵੈਸਟ ਦੇ ਵਿੱਚ, ਕੂੜੇ ਦੀ ਸਮੱਸਿਆ ਆ। ਸਭ ਤੋਂ ਪਹਿਲਾਂ ਤਾਂ ਸ਼ਹਿਰ ਦੇ ਵਿੱਚ ਲਾਈਟਾਂ ਨਹੀਂ ਚੱਲਦੀਆਂ, ਹੈ ਤਾਂ ਇਹ ਕਾਰਪੋਰੇਸ਼ਨ ਨਾਲ ਸੰਬੰਧਿਤ ਆ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮੈਂ ਸਮਝਦੀ ਹਾਂ ਕਿ ਇੱਕ ਤਰ੍ਹਾਂ ਦਾ ਨਗਰ ਨਿਗਮ ਜਲੰਧਰ ਨੂੰ ਤਾਲਾ ਵੱਜਿਆ ਪਿਆ। ਅਤੇ
ਮੈਂ ਸਮਝਦੀ ਮੇਰਾ ਕਿਸੇ ਨਾਲ ਕੰਪੀਟੀਸ਼ਨ ਹੈ ਹੀ ਨਹੀਂ। ਜੇ ਗੱਲ ਕਰੀਏ ਹੁਣ ਤੱਕ ਕਾਫੀ ਚੁਣਾਵ ਹੋਏ ਨੇ ਤੇ ਤੁਹਾਡਾ ਰਿਕਾਰਡ ਰਿਹਾ ਕਦੀ ਵੀ ਹਾਰੇ ਨਹੀਂ, ਲੱਗਦਾ ਹੈ ਆਉਣ ਵਾਲੇ ਸਮੇਂ 'ਚ ਪੱਕਾ MLA ਦੀ ਸੀਟ ਤੁਹਾਡੀ ਹੈ 200%। ਦੇਖੋ ਜੀ, ਹਰ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਨਾ, ਉਹ ਮਿਹਨਤ ਕਰਦਾ, ਆਪਣਾ ਬੈਸਟ ਦਿੰਦਾ, ਪਰ ਮੈਂ ਵਾਅਦਾ ਨਹੀਂ, ਦਾਵਾ ਕਰਦੀ ਹਾਂ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਸੀਟ ਜਿੱਤ ਕੇ ਪਾਵਾਂਗੇ। ਆਮ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਦਲ ਬਦਲੂ ਆ ਨਾ, ਉਹਨਾਂ ਨੂੰ ਮੂੰਹ ਨਾ ਲਾਓ, ਅਤੇ ਜਿਹੜੀ ਲੋਕਤੰਤਰਿਕ ਕਾਂਗਰਸ ਪਾਰਟੀ ਹੈ ਉਹਨੂੰ ਵੋਟਾਂ ਪਾ ਕੇ ਅਤੇ ਜਿਹੜੀ ਇਹ ਸੀਟ ਹੈ ਜਿੱਤ ਕੇ ਰਾਹੁਲ ਗਾਂਧੀ ਦੀ, ਪ੍ਰਿਯੰਕਾ ਗਾਂਧੀ ਦੀ ਝੋਲੀ 'ਚ ਪਾਓ, ਪਾਰਟੀ ਹਾਈਕਮਾਨ ਦੀ ਝੋਲੀ 'ਚ ਪਾਓ, ਤਾਂ ਕਿ ਜਿਹੜਾ 2027 'ਚ ਅੱਗੋਂ ਆਉਣ ਵਾਲੇ ਇਲੈਕਸ਼ਨ ਆ ਉਹਦੀ ਇਹ ਸ਼ੁਰੂਆਤ ਹੋ ਸਕੇ। ਨਗਰ ਨਿਗਮਾਂ ਦੇ ਇਲੈਕਸ਼ਨ ਆਉਣੇ ਆ, ਉਹਦੀ ਸ਼ੁਰੂਆਤ ਹੋਏਗੀ ਔਰ ਜਿਹੜੀ ਕਾਂਗਰਸ ਪਾਰਟੀ ਦੀ ਬਹੁਤ ਵਧੀਆ ਜਿੱਤ ਹੋਏਗੀ।